ਤੁਸੀਂ ਦੇਖ ਰਹੇ ਹੋ ਸਾਂਝੀ ਵੀ ਨਿਊਜ਼ ਪੋਰਟਲ। ਜੇਕਰ ਤੁਸੀਂ ਹੋ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ, ਜਿਵੇਂ ਲਵ ਮੈਰਿਜ, ਵਸ਼ੀਕਰਨ, ਲਾਟਰੀ ਨੰਬਰ, ਕੀਤਾ ਕਿਰਾਇਆ, ਪੀਆਰ ਦੀ ਸਮੱਸਿਆ, ਸੋਤਨ ਦੁਸ਼ਮਣ ਤੋਂ ਛੁਟਕਾਰੇ ਦਾ ਪੱਕਾ ਹੱਲ ਸਮਰਾਟ ਮਾਤਾ ਮੁਮਤਾਜ਼ ਜੀ ਕੋਲੋਂ ਗਰੰਟੀ ਨਾਲ ਕਰਵਾਓ। ਪਿਆਰ ਚ ਧੋਖਾ ਖਾਦੇ ਪ੍ਰੇਮੀ ਪ੍ਰੇਮਿਕਾਵਾਂ ਇੱਕ ਵਾਰ ਜ਼ਰੂਰ ਫੋਨ ਕਰਨ 7390-9786। ਪੰਜਾਬ ਸਰਕਾਰ ਗਰੀਬਾਂ ਨੂੰ ਸਹੂਲਤਾਂ ਦੇਣ ਦੇ ਦਾਅਵੇ ਤਾਂ ਠੋਕ ਰਹੀ ਹੈ, ਪਰ ਜ਼ਮੀਨੀ ਹਕੀਕਤ ਇਸ ਤੋਂ ਕੋਹਾਂ ਦੂਰ ਹੈ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਮੋਗਾ ਜ਼ਿਲ੍ਹਾ ਦੀ ਸਬ ਤਹਿਸੀਲ ਬਦਨੀ ਕਲਾਂ ਤੋਂ, ਜਿੱਥੇ ਸਵੱਛ ਭਾਰਤ ਅਭਿਆਨ ਤਹਿਤ ਗਰੀਬਾਂ ਨੂੰ ਪਖਾਨੇ ਬਣਾ ਕੇ ਦੇਣ ਦੇ ਨਾਮ 'ਤੇ ਨਗਰ ਪੰਚਾਇਤ ਬਦਨੀ ਕਲਾਂ ਰਾਹੀਂ 468 ਘਰਾਂ ਨੂੰ 2000 ਰੁਪਏ ਪ੍ਰਤੀ ਘਰ ਦਿੱਤਾ ਗਿਆ ਸੀ ਅਤੇ ਪਖਾਨੇ 'ਤੇ 17,000 ਤੱਕ ਦਾ ਖਰਚਾ ਆਉਣਾ ਸੀ। ਪਰ ਗਰੀਬ ਲੋਕਾਂ ਨੂੰ ਪੈਸੇ ਦੇਣ ਦੀ ਬਜਾਏ ਗਰੀਬਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਕੰਪਲੀਟ ਕਰ ਲਵੋ, ਬਾਕੀ ਪੈਸੇ ਤੁਹਾਡੇ ਖਾਤੇ ਵਿੱਚ ਪਾ ਦਿੱਤੇ ਜਾਣਗੇ। ਪਰ ਹੁਣ 4 ਸਾਲ ਬੀਤ ਗਏ, ਅਜੇ ਤੱਕ ਸਰਕਾਰ ਨੇ ਕੋਈ ਪੈਸਾ ਨਹੀਂ ਦਿੱਤਾ, ਜਿਸ ਦੇ ਚਲਦਿਆਂ ਲੋਕਾਂ ਨੇ ਨਗਰ ਪੰਚਾਇਤ ਦਫ਼ਤਰ 'ਚ ਪਹੁੰਚ ਕੇ ਬਾਕੀ ਪੈਸੇ ਦੇਣ ਦੀ ਮੰਗ ਕੀਤੀ ਅਤੇ ਕਿਹਾ ਕਿ ਜੇਕਰ ਸਰਕਾਰ ਨੇ ਉਹਨਾਂ ਦੀ ਮੰਗ ਨਾ ਮੰਨੀ ਤਾਂ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। ਦੇਖੋ ਜੀ, 4 ਸਾਲ ਪਹਿਲਾਂ ਸਰਕਾਰ ਵੱਲੋਂ ਇੱਕ ਸਹੂਲਤ ਆਈ ਸੀਗੀ, ਜਿਹਦੇ ਦੌਰਾਨ ਹਰ ਘਰ ਦੇ ਵਿੱਚ ਜਿੱਥੇ ਵੀ ਪਖਾਨਾ ਨਹੀਂ ਹੈ ਉਹਨੂੰ ਬਣਾਉਣ ਲਈ, ਅਤੇ ਕੁੱਲ ਬਦਨੀ ਕਲਾ ਨਗਰ ਪੰਚਾਇਤ ਕੋਲ 468 ਕੇਸ ਆਏ ਸੀਗੇ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਬਕਾਇਆ ਰਾਸ਼ੀ ਲੰਬਿਤ ਹੈ, ਪੈਂਡਿੰਗ ਪਈ ਹੈ, ਅਤੇ ਅੱਜ ਸਾਰੇ ਲੋਕ ਇਕੱਠੇ ਹੋ ਕੇ ਉਹਦੇ ਲਈ ਆਏ ਆ। ਇਹਨਾਂ ਨੂੰ ਜੋ ਬਕਾਇਆ ਰਾਸ਼ੀ ਹੈ, ਪਹਿਲਾਂ ਰਾਸ਼ੀ ਆਈ ਸੀ 2-2 ਹਜ਼ਾਰ ਰੁਪਏ, ਇਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਹੋਈ ਹੈ, ਅਤੇ ਇਹਨਾਂ ਨੇ ਉਹ ਪਖਾਨਿਆਂ ਦੀ ਸ਼ੁਰੂਆਤ ਕਰ ਲਈ। ਹੁਣ 2000 ਰੁਪਏ ਨਾਲ ਕੋਈ ਪਖਾਨਾ ਨਹੀਂ ਬਣਦਾ, ਆਪਾਂ ਇਹ ਭਲੀ ਭਾਤੀ ਜਾਣਦੇ ਹਾਂ, ਅਤੇ ਇਸ ਲਈ ਇਹਨਾਂ ਨੇ ਕੁਛ ਲੋਕਾਂ ਨੇ ਵਿਆਜੂ ਪੈਸੇ ਫੜ ਕੇ ਕਿਸੇ ਨੇ ਆਪਦੀ ਜਮ੍ਹਾਂ ਪੂੰਜੀ 'ਚੋਂ ਪੈਸੇ ਲਾਏ, ਪਰ ਜੋ ਬਕਾਇਆ ਰਾਸ਼ੀ ਸੀਗੀ ਉਹ ਇਹਨਾਂ ਤੱਕ ਹਜੇ ਤੱਕ 4 ਸਾਲ ਹੋ ਗਏ ਪਹੁੰਚੀ ਨਹੀਂ। ਅੱਜ ਇਹ ਲੋਕ ਉਸੇ ਲਈ ਇਕੱਠੇ ਹੋ ਕੇ ਆਏ ਆ ਅਤੇ ਲਾਮਬੰਦ ਹੋ ਕੇ ਆਏ ਆ ਵੀ ਜਿਹੜੀ ਬਕਾਇਆ ਰਾਸ਼ੀ ਆ ਇਹਨਾਂ ਦੇ ਖਾਤਿਆਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਾਈ ਜਾਵੇ। ਇਹ ਯਾਦਵਿੰਦਰ ਸਿੰਘ ਮਿੰਟੂ ਨੇ ਧਮਕੀਆਂ ਦਿੱਤੀਆਂ ਸੀਗੀਆਂ, ਕਹਿੰਦਾ ਸੀ ਨਹੀਂ ਤਾਂ ਤੁਸੀਂ ਇਹ ਪੁਲੀਆਂ ਦੱਬੋ, ਨਹੀਂ ਜਿਹੜਾ ਤੁਹਾਨੂੰ 2000 ਰੁਪਇਆ ਬਕਾਇਆ ਦਿੱਤਾ ਵੀ ਉਹ ਸਾਡਾ ਵਾਪਸ ਕਰੋ 2000 ਰੁਪਇਆ। ਯਾਦਵਿੰਦਰ ਮਿੰਟੂ ਕੌਣ ਆ? ਇੱਥੋਂ ਕਲਰਕ ਆ ਜੀ, ਮਾਰਕੀਟ ਕਮੇਟੀ ਦਾ। ਅੱਛਾ। ਹਾਂਜੀ, ਉਸਨੇ ਧਮਕੀ ਦਿੱਤੀ ਸੀ ਘਰ ਘਰ ਜਾ ਕੇ ਵੀ ਮੈਨੂੰ ਨਹੀਂ 2000 ਰੁਪਇਆ ਵਾਪਸ ਕਰੋ, ਨਹੀਂ ਆ ਤੁਸੀਂ ਪੁਲੀਆਂ ਨੱਪੋ। ਲੋਕਾਂ ਨੇ ਚਲੋ ਕਿਵੇਂ ਕਰਕੇ ਸਾਰੇ ਘਰਾਂ ਨੇ ਉਹ ਪੁਲੀਆਂ ਨੱਪ ਲਈਆਂ, ਪੈਸੇ ਕਿਤੋਂ ਵਿਆਜੂ ਲਏ, ਕਿਤੋਂ ਜਮ੍ਹਾਂ ਪੂੰਜੀ ਲਾ ਤੀ ਸਾਰੇ ਲੋਕਾਂ ਨੇ, ਤੇ ਇਹਨਾਂ ਨੇ ਉਹ ਬਣਦੀ ਰਾਸ਼ੀ ਜਿਹੜੀ ਬਕਾਇਆ ਨਹੀਂ ਪਾਈ ਹਜੇ ਤੱਕ, 4 ਸਾਲ ਹੋ ਗਏ ਇਸ ਕੇਸ ਨੂੰ। ਉਧਰ ਨਗਰ ਪੰਚਾਇਤ ਦੇ ਦੋਸ਼ਾਂ 'ਚ ਘਿਰੇ ਕਲਰਕ ਯਾਦਵਿੰਦਰ ਸਿੰਘ ਮਿੰਟੂ ਦਾ ਕਹਿਣਾ ਹੈ ਕਿ ਉਹਨਾਂ ਸਰਕਾਰ ਦੇ ਹੁਕਮਾਂ ਦੀ ਪਾਲਣਾ ਕੀਤੀ ਹੈ। ਉਹਨਾਂ ਕਿਹਾ ਕਿ ਸਰਕਾਰ ਨੂੰ ਬਾਰ ਬਾਰ ਲਿਖ ਰਹੇ ਹਾਂ ਕਿ ਸਾਨੂੰ ਗ੍ਰਾਂਟ ਭੇਜੀ ਜਾਵੇ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਕਿਹਾ ਕਿ ਉਸ ਤੇ ਜੋ ਵੀ ਦੋਸ਼ ਲੱਗੇ ਹਨ ਉਹ ਸਾਰੇ ਬੇਬੁਨਿਆਦ ਹਨ। ਜੇ ਪੈਸੇ ਆਏ ਸੀਗੇ ਸਰਕਾਰ ਵੱਲੋਂ PMDSA ਰਾਹੀਂ, ਇਹ 2000 ਰੁਪਇਆ ਪ੍ਰਤੀ ਘਰ ਆਇਆ ਸੀਗਾ। ਸਰਕਾਰ ਵੱਲੋਂ ਇਹ ਹਦਾਇਤਾਂ ਸੀਗੀਆਂ ਵੀ ਜਿਨ੍ਹਾਂ ਨੂੰ 2000 ਰੁਪਇਆ ਤੁਸੀਂ ਖਾਤੇ 'ਚ ਪਾਇਆ ਉਹ 2000 ਰੁਪਈਏ ਦਾ ਜੋ ਵੀ ਕੰਮ ਸ਼ੁਰੂ ਕਰਵਾਉਣ ਉਨਾ ਕੁ ਜਿੰਨਾ ਕੁ 2000 ਨਾ ਹੋ ਸਕਦਾ। ਅਤੇ ਵੀ ਅਸੀਂ ਬਾਕੀ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਸੀ, ਜੋ ਫੋਟੋ ਖਿੱਚ ਕੇ ਸਾਨੂੰ ਦੁਬਾਰਾ ਅਗਲੀ ਕਿਸ਼ਤ ਵਾਸਤੇ ਭੇਜੀ ਜਾਵੇ, ਇਕੱਲੇ ਇਕੱਲੇ ਘਰ ਦੀ ਅਸੀਂ ਉਹ ਦੁਬਾਰਾ ਫੋਟੋਆਂ ਜਿੰਨੇ ਵੀ ਪੈਸੇ ਜਿਨ੍ਹਾਂ ਨੂੰ ਪਾਏ ਸੀ ਉਹ ਫੋਟੋਆਂ ਖਿੱਚ ਕੇ ਅਸੀਂ ਦੁਬਾਰਾ ਪੋਰਟਲ 'ਤੇ ਪਾਈਆਂ ਦੂਜੀ ਕਿਸ਼ਤ ਵਾਸਤੇ। ਅਤੇ ਸਰਕਾਰ ਵੱਲੋਂ ਇਹ ਵੀ ਸੀ ਜੇ ਕੋਈ ਨਹੀਂ ਪੈਸੇ ਲਾਉਂਦਾ ਤਾਂ ਉਹ ਸਰੈਂਡਰ ਕਰਨੇ ਪੈਣਗੇ। ਜੋ ਧਮਕੀ ਦੀ ਗੱਲ, ਅਸੀਂ ਕਿਸੇ ਨੂੰ ਕੋਈ ਧਮਕੀ ਨਹੀਂ ਦਿੱਤੀ, ਨਾ ਹੀ ਸਾਡਾ ਕੋਈ ਨਿੱਜੀ ਉਹਨਾਂ ਨਾਲ ਕੋਈ ਰੌਲਾ ਸੀਗਾ ਲੋਕਾਂ ਨਾਲ, ਅਤੇ ਅਸੀਂ ਮੁਲਾਜ਼ਮ ਕਿਹਨੂੰ ਧਮਕੀ ਦੇ ਸਕਦੇ ਹਾਂ। ਮੋਗਾ ਤੋਂ ਚਮਕੌਰ ਸਿੰਘ ਲੋਪੋ ਦੀ ਰਿਪੋਰਟ। ਸੈਵਨ ਸੀਜ਼ ਇੰਟਰਨੈਸ਼ਨਲ ਲੈ ਕੇ ਆਏ ਨੇ ਆਸਟ੍ਰੇਲੀਆ ਸੈਟਲ ਹੋਣ ਦਾ ਸੁਨਹਿਰੀ ਮੌਕਾ। ਤੁਸੀਂ ਸਟੂਡੈਂਟ, ਫਾਰਮਰ, ਬਿਜ਼ਨਸਮੈਨ ਜਾਂ ਜੌਬ ਕਰਦੇ ਹੋ ਤੇ ਫੈਮਿਲੀ ਨਾਲ ਆਸਟ੍ਰੇਲੀਆ ਸੈਟਲ ਹੋਣਾ ਚਾਹੁੰਦੇ ਹੋ, ਉਹ ਵੀ ਬਿਨਾਂ ਆਈਲੈਟਸ ਤੋਂ, ਤਾਂ ਅੱਜ ਹੀ ਸੰਪਰਕ ਕਰੋ ਗਵਰਨਮੈਂਟ ਅਪਰੂਵਡ ਸੈਵਨ ਸੀਜ਼ ਇੰਟਰਨੈਸ਼ਨਲ ਨਾਲ। ਕਾਲ ਕਰੋ 98556-12912। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ। ਸਾਂਝ ਟੀਵੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ ਟੀਵੀ।